ਸਬਸਕ੍ਰਾਈਬ ਕਰੋ ਟਰੈਕਟਰ ਫੈਨ ਚੈਨਲ ਨੂੰ, ਦੱਬੋ ਇਹ ਨੋਟੀਫਿਕੇਸ਼ਨ ਬੈਲ ਨੂੰ ਟਰੈਕਟਰਾਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ। ਭਰਾ ਜੀ ਤੁਹਾਡੇ SMS ਮਸ਼ੀਨ ਨੇ ਵਢਾਈ ਕੀਤੀ ਏ, ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ? ਵੇਖੋ ਜੀ ਭਰਾ ਜੀ, ਤੁਹਾਨੂੰ ਸਾਫ਼ ਦਿਸ ਰਿਹਾ ਹੈ ਵੀ ਮਾਂਜਾ ਵੱਜ ਰਿਹਾ, ਟਰਾਲੀ ਵੀ ਸਾਹਮਣੇ ਖਲੋਤੀ ਹੈ, ਜੇ ਕੰਪੈਨ ਨਿਕਲੀ ਨੂੰ ਅੱਧਾ ਘੰਟਾ ਵੀ ਨਹੀਂ ਹੋਇਆ ਤੇ SMS ਬਹੁਤ ਨੁਕਸਾਨ ਕਰ ਰਿਹਾ ਹੈ। ਤੇ ਸਰਕਾਰ ਅੱਗੇ ਬੇਨਤੀ ਹੈ ਵੀ ਇਹ ਕੰਮ ਨਾ ਕਰੋ, ਮਸ਼ੀਨਾਂ ਚੱਲਣ ਦਿਓ ਸਿੰਪਲ ਹੀ। ਤੇ ਤੁਹਾਡੇ ਵਢਾਈ ਦਾ ਤੁਹਾਨੂੰ ਕੀ ਲੱਗਿਆ ਵੀ ਇਹਦੇ ਚ ਵਢਾਈ ਚ ਬਜਾਈ ਹੋ ਜਾਏਗੀ ਕਿ ਨਹੀਂ ਹੋਵੇਗੀ? ਨਹੀਂ ਹੋ ਸਕਦੀ ਜੀ, ਆ ਕੌਣ ਕਰੇਗਾ ਨੂੰ ਦੱਸੋ? ਇਹ ਬਜਾਈ ਨਹੀਂ ਹੋ ਸਕਦੀ, ਇਹ ਬਜਾਈ ਨਹੀਂ ਹੋ ਸਕਦੀ। ਅੱਛਾ, ਇਹਦੇ ਬਾਰੇ ਤੁਸੀਂ ਨੁਕਸਾਨ ਬਾਰੇ ਕੀ ਸਮਝਦੇ ਹੋ ਵੀ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਝੋਨੇ ਦਾ? ਅੱਧ ਨੁਕਸਾਨ ਹੈ। ਵੇਖੋ ਜੀ, ਇੱਕ ਥੋੜਾ ਥਾਂ ਮਾਂਜਾ ਮਾਰਿਆ ਤੇ 3-4 ਕੱਟੇ ਭਰੇ ਗਏ ਨੇ। ਵੇਖੋ ਨਿਰੇ ਦਾਣੇ ਨੇ। ਵੇਖੋ ਜੀ, ਤੇ ਸਰਕਾਰ ਜਿਹੜਾ ਕਹਿ ਰਹੀ ਹੈ ਵੀ SMS ਲਵਾ ਕੇ ਮਸ਼ੀਨਾਂ ਤੋਂ ਵਢਾਓ, ਤੇ ਇਹ ਮਸ਼ੀਨ ਵਾਲੇ ਨੇ ਕਿੰਨੇ ਟਾਈਮ ਹੈ ਜੇ ਤੁਹਾਡਾ ਕਿੱਲਾ ਥਾਂ ਦਾ ਵੱਢਿਆ? 9:30 ਤੋਂ ਚੱਲੀ ਤੇ 11:30 ਨਿਕਲੀ ਮਸ਼ੀਨ। ਇਹ ਸਾਲ ਲੋ ਕਿੰਨਾ ਟਾਈਮ ਲੱਗਾ? 2 ਘੰਟੇ ਲੱਗੇ ਨੇ ਇੱਕ ਕਿੱਲੇ ਦੇ ਵਿੱਚ, ਔਰ ਜਦ ਕਿ ਅੱਧਾ ਝੋਨਾ ਥੱਲੇ ਖਿਲ ਰਿਹਾ। ਹੁਣ ਨਾ ਉਹ ਮਸ਼ੀਨਾਂ ਰੋਂਦੇ ਨੇ, ਅਸੀਂ ਕੀ ਕਰੀਏ? ਉਹ ਵੀ ਜ਼ੋਰ ਲਾ ਬੈਠੇ ਨੇ, ਕਦੀ ਪਿੱਛੋਂ ਕਦੀ ਅੱਗੋਂ। ਸਾਡੇ ਦੇ ਨੌਕਰ ਵੀ ਭੱਜਣ ਨੂੰ ਤਿਆਰ ਹੋ ਗਏ, ਚੱਲੇ ਆ ਅਸੀਂ ਬਾਜ਼ਾਰ ਵੱਲ। ਹੁਣ ਅਸੀਂ ਕੀ ਕਰੀਏ? ਹਨਾ ਅਸੀਂ ਸਾਰਾ ਦਿਨ ਇੱਥੇ ਲੱਗਾ ਰਾਂਗੇ, ਹੋਰ ਕੰਮ ਕੋਈ ਨਹੀਂ ਸਾਨੂੰ। ਮੁੜਕੀ ਹੋਏ ਨੇ ਸਵੇਰ ਦੇ ਮਾਂਜਾ ਮਾਰ ਕੇ